ਅੱਗੇ ਵਧਦੇ ਖਬਰ ਲਵਾਂਗੇ ਹਿਸਾਰ ਤੋਂ। ਹਿਸਾਰ 'ਚ ਰਾਜ ਸਭਾ ਮੈਂਬਰ ਡਾਕਟਰ ਸੁਭਾਸ਼ ਚੰਦਰਾ ਦਾ ਭਰਵਾਂ ਸਵਾਗਤ ਹੋਇਆ। ਪ੍ਰੋਗਰਾਮ ਦੇ ਵਿੱਚ ਛੱਤੀ ਬਰਾਦਰੀ ਦੇ ਲੋਕਾਂ ਨੇ ਡਾਕਟਰ ਚੰਦਰਾ ਦਾ ਸਨਮਾਨ ਕੀਤਾ। ਪ੍ਰੋਗਰਾਮ ਦੇ ਵਿੱਚ ਰਾਜ ਸਭਾ ਮੈਂਬਰ ਡਾਕਟਰ ਸੁਭਾਸ਼ ਚੰਦਰਾ ਨੇ ਹਿਸਾਰ ਦੀਆਂ ਬੁਨਿਆਦੀ ਸਹੂਲਤਾਂ ਉੱਤੇ ਸਵਾਲ ਚੁੱਕਦੇ ਹੋਏ ਹਿਸਾਰ ਦੇ ਪ੍ਰਸ਼ਾਸਨਿਕ ਅਫਸਰਾਂ ਨੂੰ ਜੰਮ ਕੇ ਝਾੜ ਪਾਈ। ਰਾਜ ਸਭਾ ਮੈਂਬਰ ਡਾਕਟਰ ਸੁਭਾਸ਼ ਚੰਦਰਾ ਨੇ ਜਨਤਾ ਦੇ ਮੁੱਦਿਆਂ ਦੇ ਲਈ ਆਪਣੇ ਸਿਆਸੀ ਏਜੰਡੇ ਦਾ ਐਲਾਨ ਕਰ ਦਿੱਤਾ ਹੈ। ਰਾਜ ਸਭਾ ਮੈਂਬਰ ਡਾਕਟਰ ਚੰਦਰਾ ਨੇ ਬੜੀ ਹੀ ਸਾਫਗੋਈ ਨਾਲ ਹਿਸਾਰ ਦੇ ਹਰ ਮੁੱਦੇ ਨੂੰ ਛੋਇਆ। ਪਾਣੀ, ਸਫਾਈ, ਸੀਵਰ, ਸੈਨੀਟੇਸ਼ਨ ਅਤੇ ਦੂਜੀਆਂ ਮੁੱਢਲੀਆਂ ਸਹੂਲਤਾਂ ਦਾ ਜ਼ਿਕਰ ਕੀਤਾ ਅਤੇ ਸਾਫ਼ ਸਾਫ਼ ਕਿਹਾ ਕਿ ਪ੍ਰਸ਼ਾਸਨ ਵਿੱਚ ਬੈਠੇ ਲੋਕ ਜੇਕਰ ਜਨਤਾ ਦੇ ਕੰਮ ਨਹੀਂ ਕਰਵਾ ਸਕਦੇ ਤਾਂ ਆਪਣਾ ਤਬਾਦਲਾ ਕਰਵਾ ਲੈਣ। ਅਜਿਹਾ ਕਿਉਂ ਹੁੰਦਾ ਹੈ ਕਿ ਜਨਤਾ ਨੂੰ ਕੰਮ ਦੇ ਲਈ ਕਹਿਣਾ ਪੈਂਦਾ ਹੈ? ਪਾਣੀ ਪੀਣੇ ਦਾ ਠੀਕ ਨਹੀਂ, ਸੀਵਜ ਕਾ ਸਾਧਨ ਠੀਕ ਨਹੀਂ, ਪੀਣੇ ਕਾ ਪਾਣੀ ਔਰ ਸੀਵਜ ਕਾ ਪਾਣੀ ਦੋਨੋਂ ਮਿਲਤੇ ਹੈ, ਕੋਈ ਸੈਨੀਟੇਸ਼ਨ ਕੀ ਸੁਵਿਧਾ ਨਹੀਂ। ਜਹਾਂ ਆਪ ਚਲੇ ਜਾਓ ਸ਼ਹਿਰ ਮੇ, ਸਭ ਜਗ੍ਹਾ ਕੂੜਾ ਖਾਣਾ ਸਭ ਕਚਰਾ ਭਰਾ ਪੜਾ, ਗਊਏ ਪਸ਼ੂ ਆਵਾਰਾ ਪਸ਼ੂ ਉਨਕੋ ਖਾ ਰਹੇ ਹੈਂ ਉਨਕੋ ਖਾ ਰਹੇ ਹੈ ਔਰ ਸ਼ਾਮ ਕੋ ਉਸ ਗਾਯੋ ਕਾ ਮਾਲਿਕ ਉਸੀ ਕਾ ਦੂਧ ਨਿਕਾਲ ਕਰਕੇ ਆਪਕੇ ਬੱਚੋ ਕੋ ਪਿਲਾ ਰਹਾ ਹੈ। ਵੋ ਬੱਚੇ ਕਿਆ ਬਿਮਾਰ ਨਹੀਂ ਹੋਗੇ ਤੋ ਕਿਆ ਹੋਗੇ? ਯਹਾਂ ਕੇ ਪ੍ਰਸ਼ਾਸਨ ਕੋ, ਹਿਸਾਰ ਜ਼ਿਲ੍ਹੇ ਕੇ ਪ੍ਰਸ਼ਾਸਨ ਕੋ, ਭਈਆ ਆਜ ਕੇ ਬਾਅਦ ਯਾ ਤੋ ਆਪਣੀ ਯਹਾਂ ਸੇ ਬਦਲੀ ਕਰਵਾ ਲੋ, ਚਲੇ ਜਾਓ ਹਿਸਾਰ ਛੋੜ ਕਰਕੇ, ਨਹੀਂ ਤੋ ਹਿਸਾਰ ਕੀ ਜਨਤਾ ਕਾ, ਹਿਸਾਰ ਕੇ ਗਾਓਂ ਕੇ ਲੋਗੋਂ ਕਾ ਕਾਮ ਕਰੋ, ਉਨਕੀ ਸੇਵਾ ਕਰੋ, ਤੋ ਹੀ ਯਹਾਂ ਰਹਿ ਸਕੋਗੇ, ਨਹੀਂ ਤੋ ਯਹਾਂ ਨਹੀਂ ਰਹਿ ਸਕੋਗੇ। ਰਾਜ ਸਭਾ ਮੈਂਬਰ ਡਾਕਟਰ ਸੁਭਾਸ਼ ਚੰਦਰਾ ਨੇ ਹਿਸਾਰ ਦੀ ਇਸ ਸਟੇਜ ਤੋਂ ਵੱਡਾ ਐਲਾਨ ਵੀ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਅਗਲੇ 2 ਸਾਲ ਵਿੱਚ ਹਿਸਾਰ ਦੇ 5 ਪਿੰਡਾਂ ਦੇ ਸਮੂਹ ਨੂੰ ਸਮਾਰਟ ਪਿੰਡ ਦਾ ਕਲਸਟਰ ਬਣਾਵਾਂਗਾ। ਅਗਲੇ 2-2 ਸਾਲ ਦੇ ਵਿੱਚ 5-5 ਹੋਰ ਪਿੰਡਾਂ ਨੂੰ ਵੀ ਸਮਾਰਟ ਬਣਾਇਆ ਜਾਏਗਾ। 2 ਸਾਲ ਕੇ ਅੰਦਰ ਹਿਸਾਰ ਜ਼ਿਲ੍ਹੇ ਕੇ 5 ਗਾਓਂ ਕਾ ਇੱਕ ਸਮੂਹ, ਇੱਕ ਸਾਥ ਜੋ ਆਸ ਪਾਸ ਕੇ ਹੋਗੇ, ਉਨ 5 ਗਾਓਂ ਕੋ ਮੈਂ ਲੂੰਗਾ ਔਰ ਉਨ 5ੋਂ ਗਾਓਂ ਕੋ ਇੱਕ ਸਮਾਰਟ ਗਾਓਂ ਕਾ ਕਲਸਟਰ ਬਣਾ ਕੇ ਦਿਖਾਊਂਗਾ। ਔਰ ਉਹ 5 ਗਾਓਂ ਜਬ 2 ਸਾਲ ਮੇਂ ਬਣ ਕੇ ਨਿਕਲੇਂਗੇ, ਉਸਕੀ ਛਵੀ, ਉਸਕੀ ਤਸਵੀਰ ਪੂਰੇ ਭਾਰਤ ਵਰਸ਼ੇ ਲੋਕ ਦੇਖਣੇ ਆਏਗੇ, ਐਸੀ ਮੇਰੀ ਅਪੇਕਸ਼ਾ ਰਹੇਗੀ, ਐਸਾ ਮੇਰਾ ਪ੍ਰਯਾਸ ਰਹੇਗਾ। 6 ਵਰਸ਼ ਮੇਰੇ ਕਾਰਿਆਕਾਲ ਕੇ ਹੈ, ਉਸਮੇ ਮੈਂ 15 ਗਾਓਂ ਕਾ ਤੋ ਪੂਰੀ ਤਰੀਕੇ ਸੇ, ਉਨਕੋ ਸ਼ਹਿਰ ਸੇ ਕੋਈ ਕਮੀ ਨਹੀਂ ਰਹੇਗੀ, ਯੇ ਆਪਕੋ ਵਾਦਾ ਕਰਤਾ ਹੂੰ। ਡਾਕਟਰ ਚੰਦਰਾ ਨੇ ਹਰਿਆਣਾ ਦੇ ਮੁੱਖ ਮੰਤਰੀ ਨੂੰ ਨਸੀਹਤ ਵੀ ਦਿੱਤੀ ਕਿ ਅਫਸਰਾਂ ਦੇ ਨਾਲ ਸਖਤੀ ਨਾਲ ਪੇਸ਼ ਆਉਣ, ਨਾਲ ਹੀ ਭ੍ਰਿਸ਼ਟਾਚਾਰ ਦੇ ਪ੍ਰਤੀ ਸਰਕਾਰ ਵੱਲੋਂ ਚੁੱਕੇ ਗਏ ਕਦਮਾਂ ਦੀ ਸ਼ਲਾਘਾ ਵੀ ਕੀਤੀ। MP ਸੁਭਾਸ਼ ਚੰਦਰਾ ਨੇ ਸਟੇਜ ਤੋਂ ਹਿਸਾਰ ਦੇ ਮੇਅਰ ਤੇ ਜਨਤਾ ਦੇ ਹਿੱਤਾਂ ਦੀ ਅਣਦੇਖੀ ਦਾ ਇਲਜ਼ਾਮ ਵੀ ਲਗਾਇਆ ਅਤੇ ਲੋਕਾਂ ਨੂੰ ਕਿਹਾ ਕਿ ਉਹ ਆਪਣੇ ਹੱਕਾਂ ਦੇ ਪ੍ਰਤੀ ਸੁਚੇਤ ਰਹਿਣ, ਕਿਉਂਕਿ ਉਹਨਾਂ ਦੇ ਪੈਸੇ ਦੀ ਸਾਬਕਾ ਸਰਕਾਰ ਵਿੱਚ ਦੁਰਵਰਤੋਂ ਵੀ ਹੋਈ ਹੈ। ਮਹਿੰਦਰ ਸਿੰਘ, ਜ਼ੀ ਮੀਡੀਆ, ਹਿਸਾਰ। ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਾਂਗੇ। 84 ਸਿੱਖ ਕਤਲੇਆਮ 'ਚ ਗੁੜਗਾਓਂ 'ਚ ਪੀੜਤਾਂ ਨੂੰ ਮੁਆਵਜ਼ਾ ਵੰਡਣ ਦੀ ਸ਼ੁਰੂਆਤ ਹੋਈ ਹੈ। ਜੀ ਹਾਂ, ਹਰਿਆਣਾ ਸਰਕਾਰ ਦੇ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਹੈ। ਗਰਗ ਕਮਿਸ਼ਨ ਬਣਾਇਆ ਗਿਆ ਸੀ, ਉਸਦੀਆਂ ਸਿਫਾਰਿਸ਼ਾਂ ਦੇ ਮੁਤਾਬਕ 42 ਪੀੜਤਾਂ ਨੂੰ 12.07 ਕਰੋੜ ਦਾ ਮੁਆਵਜ਼ਾ ਹਰਿਆਣਾ ਸਰਕਾਰ ਦੇ ਵੱਲੋਂ ਦਿੱਤਾ ਜਾ ਰਿਹਾ। ਗੁੜਗਾਓਂ ਜ਼ਿਲ੍ਹੇ ਦੇ ਵਿੱਚ 150 ਲੋਕਾਂ ਨੂੰ ਇਹ ਮੁਆਵਜ਼ਾ ਮਿਲਣਾ ਹੈ ਤਾਂ ਇਸਦੀ ਸ਼ੁਰੂਆਤ ਹੋ ਚੁੱਕੀ ਹੈ। 84 ਸਿੱਖ ਕਤਲੇਆਮ ਦੇ 42 ਪੀੜਤਾਂ ਨੂੰ ਮੁਆਵਜ਼ਾ ਦਿੱਤਾ ਜਾਣਾ। ਕਮਿਸ਼ਨ ਬਣਾਇਆ ਗਿਆ ਸੀ, ਗਰਗ ਕਮਿਸ਼ਨ ਅਤੇ ਗਰਗ ਕਮਿਸ਼ਨ ਦੀਆਂ ਜਿਹੜੀਆਂ ਸਿਫਾਰਿਸ਼ਾਂ ਨੇ ਉਸ ਤੋਂ ਬਾਅਦ ਇਹ ਮੁਆਵਜ਼ੇ ਦੀ ਰਾਸ਼ੀ ਨੂੰ ਜਾਰੀ ਕੀਤੇ ਜਾਣ ਦੀ ਜਿਹੜੀ ਸ਼ੁਰੂਆਤ ਹੈ ਉਹ ਗੁੜਗਾਓਂ ਦੇ ਵਿੱਚ ਕੀਤੀ ਗਈ ਹੈ। 12.07 ਕਰੋੜ ਰੁਪਏ ਹਰਿਆਣਾ ਸਰਕਾਰ ਦੇ ਵੱਲੋਂ ਰਿਲੀਜ਼ ਕੀਤੇ ਗਏ। ਬਿਆਲੀਸ ਲੋਕਾਂ ਕੋ ਆਜ ਹਮਨੇ ਚੈੱਕਸ ਦੀਏ ਹੈ, ਕਰੀਬ 12 ਕਰੋੜ ਕੀ ਟੋਟਲ ਕੰਪਨਸੇਸ਼ਨ। ਔਰ ਕਿਤਨੇ ਲੋਕ ਐਸੇ ਬਾਕੀ ਹੈ ਔਰ ਕਬ ਤੱਕ ਉਨਕੀ ਰਾਸ਼ੀ? ਕਰੀਬ ਸਾਰੇ ਮਿਲਾ ਕੇ 150 ਲੋਕ ਹੈ, ਸਭਕੋ ਅਗਲੇ 10 ਦਿਨ ਮੇਂ ਦੇ ਦੇ। ਅਬ ਜੋ ਕੁਛ ਥੋੜ੍ਹੀ ਬਹੁਤ ਸੁਣਾਈ ਹੋਈ ਹੈ, ਮੈਂ ਗਰਗ ਸਾਹਿਬ ਕਾ ਧੰਨਵਾਦੀ ਹੂੰ, ਇਸਕੇ ਲੀਏ ਗਰਗ ਸਾਹਿਬ ਨੇ ਹਮੇਂ ਪੂਰਾ ਕੋਪਰੇਟ ਕੀਆ, ਲੇਕਿਨ ਹਮੇਂ ਮੁਆਵਜ਼ਾ ਪੂਰਾ ਨਹੀਂ ਮਿਲਾ, ਹਮੇਂ ਮੁਆਵਜ਼ਾ ਪੂਰਾ ਨਹੀਂ ਮਿਲਾ। ਬਹੁਤ ਸਾਰੇ ਐਸੇ ਕੇਸਿਸ ਹੈ ਜੋ ਫਾਈਲ ਵੀ ਨਹੀਂ ਕਰ ਸਕੇ, ਅਗਰ ਗੁੜਗਾਓਂ ਮੇਂ ਸਿਟਿੰਗ ਹੋਤੀ ਤੋ ਹਮਾਰੀ ਪੂਰੀ ਸੁਣਾਈ ਹੋ ਜਾਤੀ, ਔਰ ਲੋਕ ਵੀ ਲੈ ਜਾ ਸਕਤੇ। ਆਜ ਵੀ ਕਮ ਅਜ਼ ਕਮ 150 ਆਦਮੀ ਰਹਿ ਗਿਆ ਇਸਕੇ ਲੀਏ।
अगे वध्दे अगली खबर दा रुख करांगे। आम आदमी पार्टी दे आगू अरविंद केजरीवाल नूं अपनी कुर्सी दा खतरा है, इस लई ओह पंजाब दी सोच अते पंजाबी लोकां नूं पार्टी तों बाहर दा राह दिखा रहे हैं। इह कहिणा है पंजाब दे मंत्री अते बीजेपी आगू मदन मोहन मित्तल दा। मदन मोहन मित्तल दे निशाने उत्ते आम आदमी पार्टी दे कौमी कन्वीनर अरविंद केजरीवाल ने, उन्होंने कहा कि केजरीवाल नूं अपनी कुर्सी दा खतरा नज़र आउंदा है, इस लई ਉਹ ਜਿਹੜੇ ਪੰਜਾਬੀ ਲੀਡਰ ਨੇ ਉਹਨਾਂ ਨੂੰ ਬਾਹਰ ਦਾ ਰਾਹ ਦਿਖਾ ਰਹੇ ਨੇ। ਖਾਸ ਲਾਜ਼ਮੀ ਤੌਰ 'ਤੇ ਸਰਦਾਰ ਸੁੱਚਾ ਸਿੰਘ ਛੋਟੇਪੁਰ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਬਿਨਾਂ ਨਾਮ ਲਏ, ਅਤੇ ਨਿਸ਼ਾਨੇ ਉੱਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਵਿਰੋਧੀਆਂ ਦੇ ਜ਼ਰੂਰ ਨਜ਼ਰ ਆ ਰਹੇ ਨੇ। ਆਪ ਕਿਤੇ ਕਿਤੇ ਆਪ ਹੈ, ਤੁਸੀਂ ਦੱਸੋ ਵੀ ਜਿਹਨਾਂ ਨੂੰ ਪੰਜਾਬ ਦੀ ਤਹਿਜ਼ੀਬ ਨਹੀਂ ਪਤਾ, ਜਿਹੜਾ ਬੰਦਾ ਹਰਿਮੰਦਰ ਸਾਹਿਬ ਨੂੰ ਆਪਣੀ ਮੈਨੀਫੈਸਟੋ 'ਤੇ ਲਾ ਕੇ ਝਾੜੂ ਨਾਲ ਲਗਾ ਰਿਹਾ, ਉਹਨੇ ਇਹ ਨਹੀਂ ਪਤਾ ਵੀ ਹਰਿਮੰਦਰ ਸਾਹਿਬ ਕਿਆ ਹੈ। ਛੋਟੇਪੁਰ ਦਾ ਅੱਜ ਮੈਂ ਬਿਆਨ ਪੜ੍ਹ ਕੇ ਹੈਰਾਨ ਹੋਇਆ, ਕਹਿੰਦਾ ਮੈਂ ਇਤਰਾਜ਼ ਕਰਦਾ ਤੰਗ ਹੀ ਹੋ ਗਿਆ, ਕਹਿੰਦਾ ਤੁਹਾਨੂੰ ਸਿੱਖੀ ਤੋਂ ਕੱਢ ਦੇਣਗੇ, ਉਹਨੂੰ ਇਹ ਨਹੀਂ ਪਤਾ ਵੀ ਸਿੱਖੀ ਕਿਆ, ਉਹਨੂੰ ਇਹ ਨਹੀਂ ਪਤਾ ਗੁਰਬਾਣੀ ਕੀ ਹੈ, ਉਹਨੂੰ ਇਹ ਨਹੀਂ ਪਤਾ ਵੀ 10 ਗੁਰੂਆਂ ਨੇ ਕੀ ਕਿਹਾ। ਅਗਲੀ ਖਬਰ ਦਾ ਰੁਖ ਕਰਾਂਗੇ। ਫਤਿਹਾਬਾਦ ਦੇ ਰਤੀਆ ਦੇ ਵਿੱਚ ਬੀਜੇਪੀ ਦੀ ਵਿਜੇ ਸੰਕਲਪ ਵਿਕਾਸ ਰੈਲੀ 'ਚ ਪਹੁੰਚੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਕਰੋੜਾਂ ਰੁਪਏ ਦੇ ਵਿਕਾਸ ਯੋਜਨਾਵਾਂ ਦਾ ਉਦਘਾਟਨ ਕੀਤਾ ਅਤੇ ਨੀਂਹ ਪੱਥਰ ਰੱਖੇ। ਰੈਲੀ ਦੇ ਵਿੱਚ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੇ ਵੱਲੋਂ 3 ਯੋਜਨਾਵਾਂ ਦਾ ਉਦਘਾਟਨ ਕੀਤਾ ਗਿਆ, 2 ਨਵੇਂ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਵੀ ਰੱਖਿਆ ਗਿਆ ਮੁੱਖ ਮੰਤਰੀ ਦੇ ਵੱਲੋਂ। ਤਾਂ ਦੱਸ ਦਈਏ ਕਿ ਫਤਿਹਾਬਾਦ ਖੱਟ ਦੇ ਧਾਂਗੜ ਪਿੰਡ ਦੇ ਵਿੱਚ ਤਕਰੀਬਨ 15.5 ਕਰੋੜ ਰੁਪਏ ਦੀ ਲਾਗਤ ਨਾਲ ਬਣੀ ਰਾਜਕੀ ਪੋਲੀਟੈਕਨਿਕ ਦਾ ਉਦਘਾਟਨ ਕੀਤਾ ਗਿਆ। 8 ਕਰੋੜ ਦੀ ਲਾਗਤ ਨਾਲ ਫਤਿਹਾਬਾਦ ਦੇ ਵਿੱਚ ਬਣੀ ਮਲਟੀ ਲੈਵਲ ਪਾਰਕਿੰਗ ਦਾ ਵੀ ਉਦਘਾਟਨ ਕੀਤਾ ਗਿਆ, ਅਤੇ ਉੱਥੇ ਹੀ 3.5 ਕਰੋੜ ਰੁਪਏ ਦੀ ਲਾਗਤ ਨਾਲ ਦਰਿਆਪੁਰ ਦੇ ਵਿੱਚ ਬਣੀ ਫੁੱਟਬਾਲ ਅਕੈਡਮੀ ਦਾ ਵੀ ਉਦਘਾਟਨ ਕੀਤਾ ਗਿਆ। ਇਹਨਾਂ ਪਰਿਯੋਜਨਾਵਾਂ ਦਾ ਨੀਂਹ ਪੱਥਰ ਵੀ ਰੱਖਿਆ ਗਿਆ। ਉਹਨਾਂ ਦਾ ਵੀ ਦੱਸ ਦਈਏ ਮੁੱਖ ਮੰਤਰੀ ਦੇ ਵੱਲੋਂ ਭੱਟੂ ਲੁਦੇਸਰ ਰੋਡ 'ਤੇ 25 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਰੇਲਵੇ ਓਵਰ ਬ੍ਰਿਜ ਦਾ ਨੀਂਹ ਪੱਥਰ ਰੱਖਿਆ ਗਿਆ। ਰਤੀਆ ਦੇ ਵਿੱਚ ਤਕਰੀਬਨ 9 ਕਰੋੜ ਰੁਪਏ ਦੇ ਨਾਲ ਬਣਨ ਵਾਲੇ ਰਤੀਆ ਦੇ ਮਿੰਨੀ ਸਕੇਤਰਿਤ ਦਾ ਭਵਨ ਦਾ ਨੀਂਹ ਪੱਥਰ ਵੀ ਰੱਖਿਆ ਗਿਆ। ਅੱਗੇ ਵੱਧਦੇ ਹਾਂ। ਭਾਰਤ ਨੇ ਸਾਰਕ ਦੇਸ਼ਾਂ ਵਿੱਚ ਦੁਧਾਰੂ ਪਸ਼ੂਆਂ ਦੀ ਨਸਲ ਸੁਧਾਰਨ ਦਾ ਜ਼ਿੰਮਾ ਸੰਭਾਲਿਆ ਹੈ। ਸਾਰਕ ਦੇ 5 ਦੇਸ਼ਾਂ ਦੇ 17 ਪ੍ਰਤੀਨਿਧੀਆਂ ਨੂੰ ਦੁਧਾਰੂ ਪਸ਼ੂਆਂ ਦੀ ਨਸਲ ਸੁਧਾਰਨ ਦੀ ਟ੍ਰੇਨਿੰਗ ਦੇਣ ਦੇ ਲਈ ਹਿਸਾਰ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ। 6 ਦਿਨ ਦਾ ਇਹ ਕੈਂਪ ਸ਼ਨੀਵਾਰ ਨੂੰ ਖਤਮ ਹੋ ਗਿਆ। ਸਾਰਕ ਦੇਸ਼ਾਂ ਵਿੱਚ ਭਾਵੇਂ ਹੀ ਕਈ ਮਸਲਿਆਂ 'ਤੇ ਮਤਭੇਦ ਹੋਣ, ਪਰ ਕਈ ਅਜਿਹੇ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ। ਇਹ ਤਸਵੀਰਾਂ ਹਿਸਾਰ ਦੀਆਂ ਨੇ, ਜਿੱਥੇ ਸੈਂਟਰਲ ਇੰਸਟੀਚਿਊਟ ਆਫ ਰਿਸਰਚ ਔਨ ਬਿਫੈਲੋਜ਼ ਵਿੱਚ ਸਾਰਕ ਦੇ 5 ਦੇਸ਼ਾਂ ਦੇ 17 ਪ੍ਰਤੀਨਿਧੀਆਂ ਨੂੰ ਮੱਝਾਂ ਦੀ ਨਸਲ ਸੁਧਾਰਨ ਦੀ ਟ੍ਰੇਨਿੰਗ ਦਿੱਤੀ ਗਈ। 5 ਦੇਸ਼ ਕੇ ਨੁਮਾਇੰਦੇ ਆਏ ਹੋਏ ਹੈ ਇਸ ਟ੍ਰੇਨਿੰਗ ਕੇ ਉੱਪਰ, ਕੁੱਲ 17 ਲੋਕ ਆਏ ਹੈ। ਯੇ 22 ਤਾਰੀਖ ਸੇ 27 ਤਾਰੀਖ ਤੱਕ 27 ਅਗਸਤ ਤੱਕ ਯੇ ਟ੍ਰੇਨਿੰਗ ਰਹੀ ਹੈ। ਸ਼ਨੀਵਾਰ ਨੂੰ ਸਮਾਪਤ ਹੋਏ ਇਸ ਕੈਂਪ ਦੀ ਸ਼ੁਰੂਆਤ 22 ਅਗਸਤ ਨੂੰ ਹੋਈ ਸੀ। ਇਸ ਕੈਂਪ ਵਿੱਚ ਭਾਰਤੀ ਮਾਰਾਂ ਨੇ ਸਾਰਕ ਦੇ ਪ੍ਰਤੀਨਿਧੀਆਂ ਨੂੰ ਮੱਝਾਂ ਦੀ ਨਸਲ ਸੁਧਾਰ ਕੇ ਜ਼ਿਆਦਾ ਦੁੱਧ ਉਤਪਾਦਨ ਕਰਨ ਦੇ ਟਿਪਸ ਦਿੱਤੇ ਨੇ। ਭਾਰਤ ਦੀ ਮੁਰਾ ਨਸਲ ਦੀ ਮੱਝ ਦੁਨੀਆ ਦੇ ਵਿੱਚ ਦੁੱਧ ਉਤਪਾਦਨ ਦੇ ਲਈ ਮਸ਼ਹੂਰ ਹੈ। ਇਸ ਲਈ ਭਾਰਤ ਨੇ ਸਾਰਕ ਦੇਸ਼ਾਂ ਨੂੰ ਮੁਰਾ ਨਸਲ ਦੀ 1000 ਸੀਮਨ ਮੁਹੱਈਆ ਕਰਵਾਉਣ ਦੀ ਹਾਮੀ ਭਰੀ ਹੈ। ਭਾਰਤ ਔਰ ਪਾਕਿਸਤਾਨ ਕੀ ਜੋ ਨਸਲ ਹੈ ਮੁਰਾ ਔਰ ਮਿਲ ਰਹੀ, ਵੋ ਅੱਛਾ ਦੁੱਧ ਦੇਣ ਵਾਲੀ ਹੈ, ਤੋ ਉਨਕਾ ਜਰਪਲਾਜ਼ਮ ਬਾਕੀ ਦੇਸ਼ੋਂ ਮੇਂ ਵੀ ਐਕਸਚੇਂਜ ਕੀਆ ਜਾਏ। ਹਮਾਰੇ ਦੇਸ਼ ਅਭੀ ਤੱਕ ਪਰਮਿਸ਼ਨ ਆਨੀ ਬਾਕੀ ਹੈ, ਜੈਸੇ ਹੀ ਪਰਮਿਸ਼ਨ ਆ ਜਾਏਗੀ, ਵੋ ਆਈਸੀਆਰ ਕੀ ਕੰਸੀਡਰੇਸ਼ਨ ਮੇਂ ਹੈ, ਜੈਸੇ ਹੀ ਪਰਮਿਸ਼ਨ ਆ ਜਾਏਗੀ, ਯਹਾਂ ਸੇ ਵੀ 1000 ਡੋਜ਼ ਜਿਨ ਜਿਨ ਦੇਸ਼ੋਂ ਮੇਂ ਡਿਮਾਂਡ ਹੈ ਉਨ ਦੇਸ਼ੋਂ ਮੇਂ ਭੇਜੀ ਜਾਏਗੀ। 6 ਦਿਨ ਤੱਕ ਚੱਲੇ ਇਸ ਟ੍ਰੇਨਿੰਗ ਕੈਂਪ ਵਿੱਚ 19 ਲੈਕਚਰ ਹੋਏ ਨੇ ਅਤੇ 9 ਪ੍ਰੈਕਟੀਕਲ ਸੈਸ਼ਨ ਕਰਵਾਏ ਗਏ ਨੇ। ਇਸ ਵਿੱਚ ਸਾਰਕ ਪ੍ਰਤੀਨਿਧੀਆਂ ਨੂੰ ਸਿਖਾਇਆ ਗਿਆ ਕਿ ਮੱਝਾਂ ਦੀ ਖੁਰਾਕ ਦੇ ਲਈ ਮਿਨਰਲ ਮਿਕਸਚਰ ਕਿਵੇਂ ਬਣਾਇਆ ਜਾਂਦਾ ਹੈ। ਉਹਨਾਂ ਨੂੰ ਪਸ਼ੂਆਂ ਦੇ ਅਲਟਰਾਸਾਊਂਡ ਦੀ ਵੀ ਟ੍ਰੇਨਿੰਗ ਦਿੱਤੀ ਗਈ। ਉਹਨਾਂ ਨੂੰ ਸੀਮਨ ਬੈਂਕ ਸੰਚਾਲਨ ਦੇ ਬਾਰੇ ਵੀ ਦੱਸਿਆ ਗਿਆ। 6 ਦਿਨ ਵਿੱਚ ਸਾਰਕ ਪ੍ਰਤੀਨਿਧੀਆਂ ਨੇ ਹਿਸਾਰ ਸਮੇਤ ਕਈ ਮੱਝਾਂ ਦੇ ਫਾਰਮ ਦਾ ਦੌਰਾ ਕੀਤਾ। ਇੰਨਾ ਹੀ ਨਹੀਂ, ਉਹਨਾਂ ਨੇ ਕਈ ਪ੍ਰਾਈਵੇਟ ਡੇਅਰੀ ਫਾਰਮ ਅਤੇ ਪ੍ਰਾਈਵੇਟ ਸੀਮਨ ਲੈਬ ਦਾ ਵੀ ਜਾਇਜ਼ਾ ਲਿਆ। और इसके अंदर हमने 19 लेक्चर किए हैं हमारे यहाँ के स्टाफ की तरफ से, अलग अलग वैज्ञानिकों ने अलग अलग विषय पे अपने व्याख्यान दिए। 4 हमने बाहर से वैज्ञानिक बुलाए थे, कोई अहमदाबाद से थे, कोई लुधियाना से थे, कोई करनाल से थे। एक प्राइवेट सीमन लैब है हिसार के पास गांव चौधरी वास में, तो वहाँ भी हमने इनको दिखाया और ये देख के उसको बड़े प्रभावित हुए। ਤੁਹਾਨੂੰ ਦੱਸ ਦਈਏ ਕਿ ਸਾਰਕ ਐਗਰੀਕਲਚਰ ਸੈਂਟਰ ਦਾ ਮੁੱਖ ਦਫ਼ਤਰ ਢਾਕਾ ਵਿੱਚ ਹੈ। ਸਾਰਕ ਦੇ 5 ਦੇਸ਼ ਭਾਰਤ, ਬੰਗਲਾਦੇਸ਼,
पाकिस्तान श्रीलंका अते नेपाल दे प्रतिनिधियां दे नाल खुद सार्क एग्रीकल्चर सेंटर दे डायरेक्टर शेख मुहम्मद बख्तियार इस ट्रेनिंग दा हिस्सा बने। उन्होंने भारत विच मिली इस ट्रेनिंग ते खुशी जाहर कीती है। इस दे नाल ही उन्होंने सार्क देशां विच दुध उत्पादन वधाउण दी दिशा विच एक वड्डा कदम दस्या है। महेंद्र सिंह, जी मीडिया, हिसार। अगे वे अगली खबर का रुख करांगे। तिरंगा रुमाल छू लीग का अज फाइनल मुकाबला होने जा रहा है। टूरनामेंट के फाइनल मुकाबले दे विच अज MSG दिल्ली दे दलेर अते MSG तूफानी शेर आमोस सामने होंगे। तुसी रिपोर्ट देखो ते फिलहाल दे लई मैनू इजाजत दिओ। धन्यवाद। सिरसा दे विच चल रही डेरा सच्चा सौदा दी तिरंगा रुमाल छू लीग दे 6वें दिन सेमीफाइनल दे मैच देखण हरियाणा दे खेड मंत्री अनिल विच पहुंचे। विज ने खिडारियां दे प्रदर्शन दी तारीफ कीती अते डेरा मुखी नूं खेडां दा प्रबंध करन दे लई वधाई दित्ती। इस मौके उन्हां इस खेड नूं कौमी पद्धर ते मानता दिवाउण दा वी भरोसा दित्ता। वैसे बतौर सरकार हम ऐसी गेमों को बढ़ावा देते हैं और इस गेम को भी बढ़ावा देने की हम प्रयास करेंगे। तिरंगा रुमाल छू लीग विच चीफ गैस्ट दे तौर ते शिरकत करन पहुंचे अनिल विज ने डेरे दे स्कूलां विच खेडां नूं उत्साहित करन दे लई 50 लाख रुपए देण दा ऐलान कीता। इस दे नाल ही विज ने ओलंपिक खेडां दे लई बनाई गई उस टास्क फोर्स दा भी जिक्र कीता जिस दा गठन प्रधानमंत्री नरेंद्र मोदी ने कीता है। और ये 50 लाख रुपए तो मैंने अपने डिस्क्रिशनरी फंड से दिए हैं, इसका तो मैं मालिक था। आज हमारे प्रधानमंत्री नरेंद्र मोदी जी ने अगली ओलंपिक के लिए आज ही टास्क फोर्स गठित कर दी गई है और भी बहुत चीजों पर विचार करने की जरूरत है। इस मौके ते डेरा मुखी डॉक्टर गुरमीत राम रहीम सिंह इंसा ने कहा कि खेड मंत्री वालों दिती गई रकम का 1-1 रुपया खिडारियों नूं ओलंपियन बनाने दे लई खर्च किया जाएगा। और इन्होंने यहाँ के लिए जो खिलाड़ी को तोहफा दिया है और हम भी ये जरूर इसे कहेंगे कि इनका जो एक एक पैसा आएगा वो एक एक प्लेयर के ओलंपिक गेम बनाने के लिए पूरा जोर लगा है। तिरंगा रुमाल छू लीग विच शनिवार नूं 2 मैच खेडे गए जिस विच MSG तूफानी शेर दी टीम ने MSG राजस्थानी सूरमा नूं हरा के टूरनामेंट तों बाहर कर दिता अते फाइनल दे विच थां बना लई। उत्थे दूजे मैच विच MSG लठकाट दे हरियाणा दी टीम नूं MSG कनेडियन बॉय दी टीम ने हरा दिता, पर इह दोवें ही टीमां टूरनामेंट तों बाहर हो गईआं। MSG दिल्ली दे दलेर टीम टूरनामेंट दे फाइनल विच पहलां ही थां बना चुकी है, लिहाजा अज टूरनामेंट दा फाइनल मैच MSG दिल्ली दे दलेर अते MSG तूफानी शेर दे विचाले होवेगा। विजय कुमार, जी मीडिया, सिरसा।